ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕੋ। ਕਹਿੰਦਾ ਲੱਦੀ ਹੋਈ ਟਰਾਲੀ ਹੋਵੇ ਬੇਟ ਤੋਂ ਦਰਾਹੇ ਵੱਲ, ਧਿਆਨ ਨਾਲ ਸੁਣਿਓ ਤੁਹਾਨੂੰ ਸਹੁੰ ਰੱਬ ਦੀ। ਕਹਿੰਦੇ ਲੱਦੀ ਹੋਈ ਟਰਾਲੀ ਹੋਵੇ ਬੇਟ ਤੋਂ ਦਰਾਹੇ ਵੱਲ, ਨਹਿਰ ਵਾਲੇ ਦਰਖਤਾਂ 'ਚ ਪਰਾਲੀ ਫਸ ਜਾਂਦੀ ਹੈ। ਕੈਨੇਡਾ ਨੂੰ ਜਾਣਾ ਚਾਹਿਆ ਜਦੋਂ ਮੈਂ, ਸਿਆਲ ਵਿੱਚ ਮਿੱਤਰਾਂ ਦੇ ਪਿੰਡ ਦੀ ਦੀਵਾਲੀ ਫਸ ਜਾਂਦੀ ਹੈ। ਆਈ ਹੋਵੇ ਮਿਸ ਕਾਲ ਕਈ ਵਾਰੀ, ਉਹਦੀ ਕਿਤੋਂ ਛਿੜਦਾ ਕਲੇਸ਼ ਘਰ ਵਾਲੀ ਫਸ ਜਾਂਦੀ ਹੈ। ਛੇੜੀਏ ਨਾ ਕਦੇ ਐਵੇਂ ਫੁੱਲਾਂ ਦੀ ਨੁਹਾਰ, ਤਾਂ ਹੀ ਹੱਥਾਂ ਵਿੱਚ ਤਾਰ ਕੰਡਿਆਲੀ ਫਸ ਜਾਂਦੀ ਆ। ਆ ਗਲੀ ਵਿੱਚ ਬਿਨਾਂ ਕੰਮੋਂ ਗੇੜੇ ਜਿਹੜਾ ਮਾਰਦਾ ਹੈ, ਮੋੜੀ ਉੱਤੇ ਜਾ ਕੇ ਦਿਲ ਵਾਲੀ ਫਸ ਜਾਂਦੀ ਹੈ। ਬਈ ਮੁੰਡਿਓ ਪਹਿਲਾਂ ਧਿਆਨ ਨਾਲ ਸੁਣਿਓ, ਫਿਰ ਰੌਲਾ ਪਾਇਓ। ਕਹਿੰਦੇ ਮਿਲਣਾ ਮਸ਼ੂਕ ਨੂੰ ਜੇ ਰੋਪੜ ਦੇ ਅੱਡੇ ਉੱਤੇ, ਖਰੜ ਵੱਲੋਂ ਜਾਈਏ ਤਾਂ ਕਰਾਲੀ ਫਸ ਜਾਂਦੀ ਹੈ। ਸਹੁਰੇ ਜਾ ਕੇ ਪਾਈਏ ਜਦੋਂ ਭੰਗੜਾ, ਵਿਆਹ ਦੇ ਵਿੱਚ ਮੱਲੋ ਮੱਲੀ ਬੋਦੀ ਜਿਹੀ ਸਾਲੀ ਫਸ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਰਹੋ ਪੰਜਾਬੀਓ, ਜਿਉਂਦੇ ਰਹੋ, ਮਹਿਫਲਾਂ ਲੱਗਦੀਆਂ ਰਹਿਣ, ਲਲਕਾਰੇ ਵੱਜਦੇ ਰਹਿਣ, ਰੌਣਕ ਮੇਲਿਆਂ ਦੀ ਗੱਲ, ਗਿੱਧੇ ਭੰਗੜੇ ਦੀ ਗੱਲ, ਲੁੱਟੀਆਂ ਦੀ ਗੱਲ, ਧਮਾਲਾਂ ਦੀ ਗੱਲ ਹੁੰਦੀ ਰਹੇ। ਸੋ ਅਗਲੀ ਗੱਲ ਜੱਸੀ।